ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸ਼ਿਵ ਬਰਾਤ ਦੇ ਵਿੱਚ 15 ਬੱਚਿਆਂ ਨੂੰ ਕਰੰਟ ਲੱਗ ਗਿਆ ਹੈ। ਸ਼ੋਭਾ ਯਾਤਰਾ ਕੱਢੀ ਜਾ ਰਹੀ ਸੀ, ਸਟੇਜ ਜਿਹੜਾ ਕਿ ਚੱਲਦਾ ਫਿਰਦਾ ਸਟੇਜ ਕੱਢਿਆ ਜਾ ਰਿਹਾ ਸੀ, ਉੱਤੇ ਝਾਕੀਆਂ ਦਿਖਾਈਆਂ ਜਾ ਰਹੀਆਂ ਸੀ। ਉਸੇ ਸਟੇਜ ਤੋਂ ਇੱਕ ਪਾਈਪ 15 ਫੁੱਟ ਉੱਪਰ ਤੱਕ ਜਾ ਰਹੀ ਸੀ, ਜਿਹੜੀ ਹਾਈ ਟੈਂਸ਼ਨ ਤਾਰਾਂ ਦੇ ਨਾਲ ਭਿੜ ਜਾਂਦੀ ਹੈ, ਜਿਸ ਕਰਕੇ ਪੂਰੀ ਸਟੇਜ ਦੇ ਵਿੱਚ ਕਰੰਟ ਆ ਜਾਂਦਾ ਹੈ ਅਤੇ 15 ਬੱਚੇ ਬੁਰੀ ਤਰੀਕੇ ਦੇ ਨਾਲ ਝੁਲਸ ਜਾਂਦੇ ਨੇ। ਤਾਂ ਵੱਡੀ ਖਬਰ ਹੈ, ਹੋਰ ਵੀ ਕਈ ਲੋਕਾਂ ਨੂੰ ਕਰੰਟ ਲੱਗਿਆ ਹੈ, ਪਰ ਮੇਨ ਜਿਹੜੇ ਬੱਚੇ ਨੇ, ਜਿਹੜੇ ਛੋਟੇ ਛੋਟੇ ਨਿਆਣੇ ਸੀ, ਉਹ ਬੱਚੇ ਸ਼ੋਭਾ ਯਾਤਰਾ ਦੇ ਨਾਲ ਨਾਲ ਤੁਰ ਰਹੇ ਸੀ, ਲੰਗਰ ਪਾਣੀ ਛੱਕ ਰਹੇ ਸੀ, ਤਾਂ ਉਹਨਾਂ ਨੂੰ ਕਰੰਟ ਲੱਗ ਗਿਆ ਹੈ, ਬੁਰੀ ਤਰੀਕੇ ਦੇ ਨਾਲ ਕਰੰਟ ਲੱਗ ਗਿਆ। ਇੱਕ ਬੱਚੇ ਦਾ ਤਾਂ ਸਰੀਰ 50% ਤੱਕ ਸੜ ਗਿਆ ਹੈ ਕਰੰਟ ਲੱਗਣ ਦੇ ਨਾਲ, ਪੂਰਾ ਝੁਲਸ ਗਿਆ ਹੈ। ਤਾਂ 15 ਬੱਚਿਆਂ ਨੂੰ ਕਰੰਟ ਲੱਗਿਆ ਹੈ, ਮੰਦਭਾਗੀ ਖਬਰ ਆ ਰਹੀ ਹੈ। ਸ਼ਿਵਰਾਤਰੀ ਮੌਕੇ ਵੱਡਾ ਹਾਦਸਾ ਹੋਇਆ ਹੈ, 15 ਬੱਚਿਆਂ ਨੂੰ ਕਰੰਟ ਲੱਗਿਆ ਹੈ ਅਤੇ ਕਈ ਬੱਚਿਆਂ ਦੀ ਹਾਲਤ ਹੈ ਜਿਹੜੀ ਉਹ ਨਾਜ਼ੁਕ ਦੱਸੀ ਜਾ ਰਹੀ ਹੈ। ਹਾਈ ਟੈਂਸ਼ਨ ਤਾਰਾਂ ਦੇ ਨਾਲ ਭਿੜ ਗਈ ਸੀ ਸਟੇਜ। ਤਾਂ ਦੱਸ ਦਈਏ ਕਿ ਇੱਕ ਸਟੇਜ ਬਣਾਈ ਗਈ ਸੀ, ਸਟੇਜ ਸ਼ੋਭਾ ਯਾਤਰਾ ਕੱਢਣ ਦੇ ਲਈ ਬਣਾਈ ਗਈ ਸੀ ਅਤੇ ਸਟੇਜ ਦੇ ਉੱਤੇ ਇੱਕ ਲੋਹੇ ਦਾ ਪਾਈਪ ਲੱਗਿਆ ਸੀ ਅਤੇ ਉਹ ਪਾਈਪ ਸਿੱਧਾ ਜਾ ਕੇ ਹਾਈ ਟੈਂਸ਼ਨ ਤਾਰਾਂ ਦੇ ਨਾਲ ਟਕਰਾ ਜਾਂਦਾ ਹੈ, ਜਿਸ ਕਰਕੇ ਪੂਰੀ ਸਟੇਜ ਦੇ ਵਿੱਚ ਕਰੰਟ ਦੌੜ ਪੈਂਦਾ ਹੈ। 440 ਵੋਲਟ ਦਾ ਕਰੰਟ ਦੌੜ ਪੈਂਦਾ ਹੈ, ਜਿਸ ਕਰਕੇ 15 ਬੱਚੇ ਕਰੰਟ ਲੱਗਣ ਦੇ ਨਾਲ ਝੁਲਸ ਗਏ ਨੇ ਅਤੇ 50% ਇੱਕ ਬੱਚੇ ਦਾ ਸਰੀਰ ਸੜ ਗਿਆ ਹੈ। ਤਾਂ ਵੱਡੀ ਖਬਰ ਹੈ, ਰਾਜਸਥਾਨ ਦੇ ਕੋਟਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 15 ਬੱਚੇ ਕਰੰਟ ਲੱਗਣ ਦੇ ਨਾਲ ਬੁਰੀ ਤਰੀਕੇ ਦੇ ਨਾਲ ਝੁਲਸ ਗਏ ਨੇ। ਸ਼ਿਵਰਾਤਰੀ ਦੇ ਮੌਕੇ ਰਾਜਸਥਾਨ ਦੇ ਕੋਟਾ ਦੇ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ। ਸ਼ਿਵ ਬਰਾਤ ਕੱਢੀ ਜਾ ਰਹੀ ਸੀ, ਉਸ ਦੌਰਾਨ ਇੱਕ ਲੋਹੇ ਦਾ ਪਾਈਪ ਜੋ ਕਿ ਹਾਈ ਟੈਂਸ਼ਨ ਤਾਰਾਂ ਦੇ ਨਾਲ ਲੜ ਗਿਆ ਜਾ ਕੇ, ਜਿਸ ਕਰਕੇ ਪੂਰੀ ਸ਼ੋਭਾ ਯਾਤਰਾ ਦਾ ਜਿਹੜਾ ਸਟੇਜ ਸੀ ਉਸ ਦੇ ਵਿੱਚ ਕਰੰਟ ਫੈਲ ਗਿਆ ਅਤੇ ਬੱਚਿਆਂ ਨੂੰ ਕਰੰਟ ਲੱਗਿਆ ਹੈ। ਕਈ ਬੱਚਿਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਇੱਕ ਦਾ ਤਾਂ 50% ਜਿਹੜਾ ਸਰੀਰ ਹੈ ਉਹ ਸੜ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਬੱਚਿਆਂ ਦਾ ਇਲਾਜ ਚੱਲ ਰਿਹਾ ਹੈ। ਮੌਕੇ 'ਤੇ ਕਈ ਸਿਆਸੀ ਆਗੂ ਵੀ ਪਹੁੰਚੇ ਨੇ, ਵੱਡੇ ਵੱਡੇ ਲੀਡਰ ਪਹੁੰਚੇ ਨੇ ਬੱਚਿਆਂ ਦਾ ਹਾਲ ਲੈਣ। ਤਾਂ ਬੱਚਿਆਂ ਦੇ ਮਾਪਿਆਂ ਦੇ ਨਾਲ ਜਿਹੜਾ ਹਾਲ ਚਾਲ ਪੁੱਛਿਆ ਜਾ ਰਿਹਾ ਹੈ। 20 ਤੋਂ 25 ਬੱਚੇ ਦੱਸੇ ਜਾ ਰਹੇ ਨੇ, 15 ਬੱਚਿਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। 20 ਤੋਂ 25 ਬੱਚੇ ਔਰਤਾਂ ਅਤੇ ਪੁਰਸ਼, ਜਿਨ੍ਹਾਂ ਦੇ ਵਿੱਚੋਂ 15 ਬੱਚੇ ਨੇ ਅਤੇ ਬਾਕੀ ਮਹਿਲਾਵਾਂ ਅਤੇ ਆਦਮੀ ਨੇ, ਇਹਨਾਂ ਸਾਰੇ ਲੋਕਾਂ ਨੂੰ ਕਰੰਟ ਲੱਗਿਆ। ਤਾਂ ਵੱਡਾ ਹਾਦਸਾ ਹੋਇਆ ਹੈ, ਦੇਖ ਸਕਦੇ ਹੋ ਹਸਪਤਾਲ ਦੇ ਵਿੱਚ ਭੀੜ ਲੱਗ ਗਈ ਹੈ। ਇੱਕ ਬੱਚੇ ਦਾ 100% ਤੱਕ ਸਰੀਰ ਝੁਲਸ ਗਿਆ ਹੈ ਕਰੰਟ ਲੱਗਣ ਦੇ ਨਾਲ, ਅਤੇ ਦੂਜੇ ਦਾ 50% ਬਰਨ ਇੰਜਰੀ ਹੋਈ ਹੈ। ਤਾਂ ਵੱਡੀ ਖਬਰ ਹੈ, SP ਨੇ ਕਿਹਾ ਹੈ ਕਿ 20-22 ਫੁੱਟ ਲੰਬਾ, ਮਾਫ ਕਰਨਾ, ਪਹਿਲਾਂ 14 ਫੁੱਟ ਦੱਸਤਾ ਸੀ, 20-22 ਫੁੱਟ ਲੰਬਾ ਲੋਹੇ ਦਾ ਪਾਈਪ ਸੀ, ਉਹ ਜਾ ਕੇ ਸਿੱਧਾ ਹਾਈ ਟੈਂਸ਼ਨ ਤਾਰਾਂ ਦੇ ਨਾਲ ਟਕਰਾਉਂਦਾ ਹੈ, ਜਿਸ ਕਰਕੇ ਪੂਰੇ ਸਟੇਜ 'ਚ ਕਰੰਟ ਆ ਜਾਂਦਾ। ਮੌਕੇ 'ਤੇ ਲੋਕ ਇਕੱਠੇ ਹੋਏ ਨੇ, ਮੌਕੇ 'ਤੇ ਹਸਪਤਾਲ ਦੇ ਵਿੱਚ ਭੀੜ ਲੱਗੀ ਆ। ਆਓ ਦੇਖਦੇ ਹਾਂ ਕੀ ਹੈ ਮੌਕੇ ਦਾ ਮਾਹੌਲ। ਇਹ ਆਪਣੇ ਬਸਤੀ ਮੇ ਜੋ ਕਾਲੀ ਬਸਤੀ ਹੈ ਸਖਤਪੁਰਾ ਮੇ, ਵਹਾਂ ਪਰ ਲੋਕਲ ਹੀ ਸਭ ਇਕੱਠੇ ਹੋ ਕਰ 25-30 ਵਿਅਕਤੀ, ਮਹਿਲਾਏ ਔਰ ਬੱਚੇ ਕਲਸ਼ ਯਾਤਰਾ ਨਿਕਾਲ ਰਹੇ ਥੇ। ਤੋ ਇੱਕ ਕੇ ਹੱਥ ਮੇ ਬਹੁਤ ਲੰਬੀ ਲੋਹੇ ਕੀ ਪਾਈਪ ਥੀ, ਉਹ ਲੋਹੇ ਕੀ ਪਾਈਪ ਹਾਈ ਟੈਂਸ਼ਨ ਵਾਇਰ ਸੇ ਟਕਰਾ ਗਈ, ਜਿਸ ਵਜ੍ਹਾ ਸੇ ਜੋ ਬੱਚਾ ਕੇ ਹੱਥ ਮੇ, ਜਿਸ ਬੱਚੇ ਕੇ ਹੱਥ ਮੇ ਥੀ, ਤੋ ਵੋ ਝੁਲਸ ਗਿਆ। ਫਿਰ ਉਸਕੋ ਬਚਾਨੇ ਕੇ ਲੀਏ ਜੋ ਔਰ ਬੱਚੇ ਫਿਰ ਸਾਥ ਮੇ ਜੁੜੇ, ਤੋ ਉਨਕੀ ਵੀ ਥੋੜ੍ਹੀ, ਉਨਕੋ ਵੀ ਜੋ ਸਰੀਰ ਹੈ ਵੋ ਝੁਲਸ ਗਿਆ। ਤੋ ਅਭੀ ਬਿਲਕੁਲ, ਹਾਂਜੀ, ਸਭੀ ਕਮ ਉਮਰ ਕੇ ਬੱਚੇ ਬਤਾਏ, ਸਭੀ ਕਮ ਉਮਰ ਕੇ ਹੈ, ਸਭੀ 15 ਜਾਂ 15 ਸੇ ਛੋਟੇ ਹੈ, ਔਰ ਸਭਕੋ ਪ੍ਰਾਥਮਿਕਤਾ ਪਰ ਇਲਾਜ ਕੀ ਵਿਵਸਥਾ ਕਰ ਦੀ ਗਈ ਹੈ, ਤੋ ਵੋ ਅਭੀ ਕੀ ਜਾ ਰਹੀ ਹੈ। ਤੋ ਇਸਮੇ ਅਭੀ ਜੋ ਹੈ ਸਿਚੁਏਸ਼ਨ, ਉਸਕੋ ਵੋ ਅੰਡਰ ਕੰਟਰੋਲ ਹੈ, ਜੋ ਜਿਸ ਜਿਸ ਸਤਰ ਕੀ ਜਿਨਕੋ
चिकित्सा की सुविधाएं दी जानी चाहिए थी वो शुरू हो चुकी हैं।